ਸਭ ਤੋਂ ਵੱਡਾ ਟੀਚਰ ਮਾਂ ਹੁੰਦੀ ਆ, ਮਦਰ ਹੁੰਦੀ ਆ, ਫਿਰ ਟੀਚਰਾਂ ਤੋਂ ਸਿੱਖਦਾ। ਜੋ ਟੀਚਰ ਪਾਲਣਗੇ, ਜੋ ਮਾਂ ਪਿਓ ਪਾਲਣਗੇ, ਬੱਚਾ ਉਹੀ ਕੁਛ ਬਣ ਜੂਗਾ। ਜੇ ਹੁਣ ਬੱਚੇ ਨੂੰ ਤੁਸੀਂ ਹਰ ਟਾਈਮ ਘੂਰੀ ਜਾਣਾ ਜਾਂ ਉਹਦੀ ਪੇਰੈਂਟਿੰਗ ਇੱਦਾਂ ਹੋਣੀ, ਬੱਚੇ 'ਚ ਪੋਜ਼ਿਟਿਵਿਟੀ ਭਰੋ ਜ਼ਰੂਰ। ਜਦੋਂ ਤੱਕ ਆਪਾਂ ਬੱਚੇ ਨੂੰ ਦੱਸਣਾ ਨਹੀਂ ਵੀ ਚੰਗਾ ਕੀ ਆ ਅਤੇ ਮਾੜਾ ਕੀ ਆ, ਉਹਨੂੰ ਪਤਾ ਨਹੀਂ ਲੱਗਦਾ ਕਿ ਮੈਂ ਜੋ ਕਰ ਰਿਹਾ ਇਹ ਚੰਗਾ ਹੈ ਕਿ ਨਹੀਂ ਮਾੜਾ। ਹੁਣ ਅੱਜ ਦੇ ਟਾਈਮ 'ਚ ਜਿੱਥੇ ਮਾਂ ਪਿਓ ਦੋਨੇ ਹੀ ਆਪਣੇ ਵੱਖੋ ਵੱਖਰੇ ਜੋਬਸ ਕਰਦੇ ਨੇ, ਘਰ ਦੇ ਵਿੱਚ ਕੋਈ ਹੋਰ ਸਿਖਾਉਣ ਵਾਲਾ ਹੈ ਨਹੀਂ, ਬੱਚਾ ਸਿੱਖਦਾ ਕਿੱਥੋਂ ਆ? ਸੋਸ਼ਲ ਮੀਡੀਆ ਤੋਂ। ਕੀ ਪੇਰੈਂਟਸ ਨੂੰ ਧਿਆਨ ਦੇਣਾ ਪਏਗਾ ਇਹਨਾਂ ਦੇ ਉੱਤੇ ਵੀ? ਜਦੋਂ ਬੱਚੇ ਦੇ ਅੰਦਰ ਪੇਰੈਂਟਸ ਦੇ ਨਾਲ ਬਹਿਣਾ ਹੀ ਨਹੀਂ, ਅੰਦਰ ਉਹ ਚੰਗੇ ਗੁਣ ਭਰਨੇ ਨਹੀਂ ਹੈਗੇ, ਤਾਂ ਫਿਰ ਲੈਣੇ ਕਿੱਥੋਂ ਆ? ਪੇਰੈਂਟਸ ਕੰਮ ਕਰਦੇ ਨੇ, ਕੋਈ ਜੋਬ ਕਰਦੇ ਨੇ, ਬੱਚਿਆਂ ਨੂੰ ਮੋਬਾਈਲ ਫੋਨ ਦੇ ਦਿੰਦੇ ਆ, ਉਹਨੂੰ ਐਂ ਲੱਗਦਾ ਮੋਬਾਈਲ ਫੋਨ ਹੀ ਮੇਰਾ ਸਾਥੀ ਹੈਗਾ। ਮੈਂ ਹੁਣ ਵੀ ਬੱਚਿਆਂ ਨੂੰ ਬਹੁਤ ਕਹਿੰਦਾ ਹੁੰਦਾ ਕਿ ਤੁਸੀਂ ਆਪਣੇ ਖੁੱਲ੍ਹ ਕੇ ਆਪਣੇ ਪੇਰੈਂਟਸ ਨੂੰ ਸ਼ੇਅਰ ਕਰੋ ਸਾਰੀ ਐਕਟੀਵਿਟੀ। ਮੈਂ ਨਾ ਭਗਤ ਪੂਰਨ ਸਿੰਘ ਜੀ ਦੀ ਗੱਲ ਕਰਦਾ, ਜਦੋਂ ਉਹ ਛੋਟੇ ਹੁੰਦੇ ਸੀ ਤਾਂ ਉਹਨਾਂ ਦੀ ਮਾਤਾ ਨੇ ਉਹਨਾਂ ਨੂੰ ਇੱਦਾਂ ਉਹਨਾਂ 'ਚ ਪੋਜ਼ਿਟਿਵ ਚੀਜ਼ਾਂ ਭਰੀਆਂ ਕਿ ਜੇ ਰਸਤੇ ਵਿੱਚ ਥੋੜ੍ਹਾ ਕਿੱਲ ਵੀ ਆ ਜੇ ਜਾਂ ਇੱਟ ਆ ਜੇ ਜਾਂ ਇੱਦਾਂ, ਉਹਨੂੰ ਕਹਿਣਾ ਕਿ ਬੱਚੇ ਇਹਨੂੰ ਸਾਈਡ 'ਤੇ ਕਰ ਦੀ, ਕਿਸੇ 'ਤੇ ਲੱਗੂਗੀ। ਸਭ ਤੋਂ ਵੱਡਾ ਟੀਚਰ ਮਾਂ ਹੁੰਦੀ ਆ, ਮਦਰ ਹੁੰਦੀ ਆ, ਉਹ ਬੱਚਾ ਘਰ ਤੋਂ ਸਿੱਖਦਾ, ਉਸ ਤੋਂ ਬਾਅਦ ਜਦੋਂ ਉਹ ਸਕੂਲ 'ਚ ਜਾਂਦਾ ਫਿਰ ਟੀਚਰਾਂ ਤੋਂ ਸਿੱਖਦਾ। ਜੋ ਟੀਚਰ ਪਾਲਣਗੇ, ਜੋ ਮਾਂ ਪਿਓ ਪਾਲਣਗੇ, ਬੱਚਾ ਉਹੀ ਕੁਛ ਬਣ ਜੂਗਾ। ਸਭ ਤੋਂ ਵੱਡੀ ਚੀਜ਼ ਘਰ ਤੋਂ ਆ ਕਿ ਘਰੋਂ ਜਦੋਂ ਮਾਹੌਲ ਮਿਲੂਗਾ ਉਹਨੂੰ, ਜੇ ਹੁਣ ਬੱਚੇ ਨੂੰ ਤੁਸੀਂ ਹਰ ਟਾਈਮ ਘੂਰੀ ਜਾਣਾ ਜਾਂ ਉਹਦੀ ਪੇਰੈਂਟਿੰਗ ਇੱਦਾਂ ਹੋਣੀ, ਬੱਚੇ 'ਚ ਪੋਜ਼ਿਟਿਵਿਟੀ ਭਰੋ ਕਿ ਹਾਂ ਤੂੰ ਫੂਡ, ਆਪਾਂ ਫੂਡ ਸ਼ੇਅਰ ਕਰਦੇ ਸਕੂਲ ਦੇ ਵਿੱਚ ਤਾਂ ਬੜੀ ਖੁਸ਼ੀ ਹੁੰਦੀ ਸੀਗੀ ਨਾ, ਤਾਂ ਉਹ ਨਿੱਕੀ ਨਿੱਕੀ ਚੀਜ਼ਾਂ ਨੇ ਬੱਚਿਆਂ 'ਚ ਪੋਜ਼ਿਟਿਵਿਟੀ ਭਰਨ ਦੀਆਂ ਕਿ ਤੁਸੀਂ ਆਪਣਾ ਫੂਡ ਸ਼ੇਅਰ ਕਰੋ, ਆਪਣੀ ਗੱਲਬਾਤ ਬੱਚਿਆਂ ਨਾਲ ਕਰੋ, ਉਹਦੀ ਜੋ ਕੋਈ ਮਾੜਾ ਜਿਹਾ ਵੀਕ ਹੈ ਉਹਨੂੰ ਥੋੜ੍ਹਾ ਜਿਹਾ ਹੌਸਲਾ ਦਿਓ। ਫਿਰ ਕਾਲਜ ਜਾ ਕੇ ਟੀਚਰਸ ਜਿਹੜੇ ਨੇ ਉਹ ਬੱਚਿਆਂ ਨੂੰ ਘੜਦੇ ਨੇ, ਸੋ ਅਲਟੀਮੇਟਲੀ ਫਿਰ ਜਦੋਂ ਥੋੜ੍ਹੇ ਜਿਹੇ ਵੱਡੇ ਹੁੰਦੇ ਆ ਫਿਰ ਉਹਨਾਂ ਦੀ ਆਪਣੇ ਆਪ ਰਿਸਪੋਂਸੀਬਿਲਟੀ ਹੋ ਜਾਂਦੀ ਹੈ ਕਿ ਚੰਗਾ ਕੀ ਆ ਅਤੇ ਮਾੜਾ ਕੀ ਆ। ਕਿਤੇ ਨਾ ਕਿਤੇ ਇਹ ਚੀਜ਼ ਦੀ ਜ਼ਰੂਰ, ਜਦੋਂ ਤੱਕ ਆਪਾਂ ਬੱਚੇ ਨੂੰ ਦੱਸਣਾ ਨਹੀਂ ਵੀ ਚੰਗਾ ਕੀ ਆ ਅਤੇ ਮਾੜਾ ਕੀ ਆ, ਉਹਨੂੰ ਪਤਾ ਨਹੀਂ ਲੱਗਦਾ ਕਿ ਮੈਂ ਜੋ ਕਰ ਰਿਹਾ ਇਹ ਚੰਗਾ ਹੈ ਕਿ ਨਹੀਂ ਮਾੜਾ। ਹਾਂ, ਜੇ ਕੋਈ ਚੰਗਾ ਥੋੜ੍ਹਾ ਜਿਹਾ ਵੀ ਕਰਦਾ ਉਹਨੂੰ ਐਪਰੀਸ਼ੀਏਟ ਕਰਨਾ ਬਹੁਤ ਜ਼ਰੂਰੀ ਆ, ਅਤੇ ਉਹ ਪੋਜ਼ਿਟਿਵਿਟੀ ਕਰਕੇ ਹੀ ਭਗਤ ਪੂਰਨ ਸਿੰਘ ਬਣੇ ਨੇ। ਕਿੰਨੀ ਮਾਂ, ਉਹ ਮਾਂ ਸੀਗੀ ਉਹਨਾਂ ਦਾ ਟੀਚਰ ਜਿਹਨੇ ਉਹਨਾਂ 'ਚ ਉਹ ਗੱਲ ਭਰੀ, ਅਤੇ ਉਹ ਕਿੱਡੇ ਵੱਡੇ ਜਿਹੜੇ ਆ ਉਹ ਬਣ ਗਏ ਉਸ ਤੋਂ ਬਾਅਦ, ਕਿੰਨੀ ਉਹਨਾਂ ਨੇ ਜਿਹੜੀ ਸੇਵਾ ਕੀਤੀ ਆ। ਮੈਨੂੰ ਲੱਗਦਾ ਕਿ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ, ਨਿੱਕੀਆਂ ਨਿੱਕੀਆਂ ਜਿਹੜੇ ਐਫਰਟਸ ਨੇ, ਜਿੱਦਾਂ ਆਪਾਂ ਸ਼ੁਰੂ 'ਤੇ ਗੱਲ ਕੀਤੀ ਆ ਕਿ ਉਹ ਬੰਦੇ ਨੂੰ ਮਹਾਨ ਬਣਾਉਂਦੇ ਨੇ, ਅਤੇ ਉਹ ਕਰਦੇ ਰਹਿਣਾ ਚਾਹੀਦਾ। ਅੱਜ ਦੇ ਟਾਈਮ ਦੇ ਵਿੱਚ ਜਿੱਥੇ ਆਪਾਂ ਗੱਲ ਕਰੀਏ ਸਮਾਜ ਨੂੰ ਦੇਖਦੇ ਹਾਂ ਕਿ ਸਾਡੇ ਸਮਾਜ 'ਚ ਨਾ ਫੈਮਿਲੀਜ਼ ਛੋਟੀਆਂ ਹੁੰਦੀਆਂ ਜਾ ਰਹੀਆਂ ਨੇ, ਨਿਊਕਲੀਅਰ ਫੈਮਿਲੀਜ਼ ਹੋ ਗਈਆਂ। ਪਹਿਲਾਂ ਹੁੰਦਾ ਸੀ ਕਿ ਪਰਿਵਾਰ ਵੱਡਾ ਹੁੰਦਾ ਸੀ, ਚਾਚੇ ਤਾਏ ਸਾਰੇ ਇਕੱਠੇ ਰਹਿੰਦੇ ਸੀ, ਹੁਣ ਅੱਜ ਦੇ ਟਾਈਮ ਦੇ ਵਿੱਚ ਬੱਚੇ ਵੀ, ਮੈਂ ਕਹਿੰਦਾ ਆਪਸ ਦੇ ਵਿੱਚ ਵੀ ਭੈਣ ਭਰਾ ਦੋ ਜਣੇ ਹੀ ਹੁੰਦੇ ਨੇ, ਤੀਜਾ ਬਹੁਤ ਔਖਾ ਹੀ ਹੁੰਦਾ ਕਿ ਘਰ ਦੇ ਵਿੱਚ ਹੋਵੇ ਬੱਚਾ। ਅਤੇ ਪਹਿਲਾਂ ਟਾਈਮ ਦੇ ਵਿੱਚ ਤਾਂ ਹੁੰਦਾ ਸੀ ਕਿ ਇੱਕ ਦੂਜੇ ਨੂੰ ਦੇਖ ਦੇਖ ਕੇ ਸਿੱਖ ਜਾਂਦੇ ਸੀ, ਹੁਣ ਅੱਜ ਦੇ ਟਾਈਮ 'ਚ ਜਿੱਥੇ ਮਾਂ ਪਿਓ ਦੋਨੇ ਹੀ ਆਪਣੇ ਵੱਖੋ ਵੱਖਰੇ ਜੋਬਸ ਕਰਦੇ ਨੇ, ਘਰ ਦੇ ਵਿੱਚ ਕੋਈ ਹੋਰ ਸਿਖਾਉਣ ਵਾਲਾ ਹੈ ਨਹੀਂ, ਬੱਚਾ ਸਿੱਖਦਾ ਕਿੱਥੋਂ ਆ? ਸੋਸ਼ਲ ਮੀਡੀਆ, ਸੋਸ਼ਲ ਮੀਡੀਆ, ਟੀਵੀ ਦੇਖ ਲਿਆ, ਉੱਥੇ ਸਿੱਖ ਲਿਆ, ਆਪਣੇ ਆਸੇ ਪਾਸੇ ਤੋਂ ਦੇਖ ਕੇ ਸਿੱਖ ਲਿਆ। ਫਿਰ ਇੱਦਾਂ ਦੇ ਬੱਚਿਆਂ ਨੂੰ ਕਿੱਦਾਂ ਪੜ੍ਹਾਇਆ ਜਾਵੇ? ਕੀ ਪੇਰੈਂਟਸ ਨੂੰ ਧਿਆਨ ਦੇਣਾ ਪਏਗਾ ਇਹਨਾਂ ਦੇ ਉੱਤੇ ਵੀ? ਨਹੀਂ, ਬਿਲਕੁਲ, ਹੁਣ ਜਦੋਂ ਬਚਪਨ 'ਚ ਪੇਰੈਂਟਸ ਕੰਮ ਕਰਦੇ ਨੇ, ਕੋਈ ਜੋਬ ਕਰਦੇ ਨੇ, ਬੱਚਿਆਂ ਨੂੰ ਮੋਬਾਈਲ ਫੋਨ ਦੇ ਦਿੰਦੇ ਆ, ਉਹਨੂੰ ਐਂ ਲੱਗਦਾ ਮੋਬਾਈਲ ਫੋਨ ਹੀ ਮੇਰਾ ਸਾਥੀ ਹੈਗਾ, ਉਹ ਫਿਰ ਜਦੋਂ ਕੁਛ ਦੇਖਦਾ ਉੱਦਾਂ ਦੇ ਵਿਚਾਰ ਉਹਦਾ ਅਤੇ ਉੱਦਾਂ ਦੀ ਐਕਟੀਵਿਟੀਜ਼ ਹੋਣੀ ਸ਼ੁਰੂ ਹੋ ਜਾਂਦੀ ਆ। ਅਤੇ ਬੱਚੇ, ਕਿਉਂਕਿ ਹੁਣ ਜਿਹੜਾ ਛੋਟਾ ਬੱਚਾ ਉਹ ਅਬਜ਼ਰਵ ਹੀ ਕਰਦਾ, ਤਕਰੀਬਨ ਉਹ 12-13 ਸਾਲ ਤੱਕ ਅਬਜ਼ਰਵ ਕਰਦਾ, ਰਿਐਕਸ਼ਨ ਤਾਂ ਉਹ 20 ਸਾਲ ਤੋਂ ਬਾਅਦ ਕਰਨਾ ਸ਼ੁਰੂ ਕਰਦਾ ਵੀ ਮੇਰੀ ਉਹਦੀ ਪੇਰੈਂਟਿੰਗ ਕਿੱਦਾਂ ਦੀ ਹੋਈ ਆ। ਉਹ ਜਦੋਂ ਬੱਚੇ ਦੇ ਅੰਦਰ ਪੇਰੈਂਟਸ ਦੇ ਨਾਲ ਬਹਿਣਾ ਹੀ ਨਹੀਂ, ਅੰਦਰ ਉਹ ਚੰਗੇ ਗੁਣ ਭਰਨੇ ਹੀ ਨਹੀਂ ਹੈਗੇ, ਤਾਂ ਫਿਰ ਲੈਣੇ ਕਿੱਥੋਂ ਆ? ਹੁਣ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਵੱਡੇ ਪਰਿਵਾਰ ਸੀਗੇ, ਵੱਡੇ ਪਰਿਵਾਰਾਂ 'ਚ ਜਦੋਂ ਮਾੜਾ ਜਿਹਾ ਵੀ ਕੋਈ ਲੋਹ ਹੁੰਦਾ ਸੀ ਉਹ ਫੇਸ ਤੋਂ ਪਤਾ ਲੱਗ ਜਾਂਦਾ ਸੀ, ਸ਼ਾਮ ਨੂੰ ਰੋਟੀ ਖਾਂਦੇ ਸੀ ਬੈਠ ਕੇ ਤਾਂ ਉਹ ਗੱਲ ਸ਼ੇਅਰ ਹੋ ਜਾਂਦੀ ਸੀ, ਅਤੇ ਉਹਦੇ ਹੌਸਲੇ ਕੋਈ ਗੱਲ ਨਹੀਂ, ਇਹ ਵੱਡੀ ਗੱਲ ਥੋੜ੍ਹਾ ਕੋਈ ਨਾ। ਹੁਣ ਹੋ ਗਏ ਅਲੱਗ ਅਲੱਗ ਰੂਮ ਹੋ ਗਏ, ਅਤੇ ਇੰਡੀਵਿਜੁਅਲ ਆਪਣਾ ਉਹ ਬਿਜ਼ੀ ਨੇ, ਕਿਸੇ ਨੂੰ ਕੁਛ ਨਹੀਂ ਪਤਾ ਕਿ ਉਹ ਕੀ ਫੀਲ ਕਰ ਰਿਹਾ,
ਅੱਗੇ ਤਾਂ ਮਾਤਾ ਪਿਤਾ ਹੀ ਕਾਉਂਸਲਿੰਗ ਇੰਨੀ ਹੋ ਜਾਂਦੀ ਸੀ ਜਦੋਂ ਗੱਲਬਾਤ ਘਰ ਬਹਿ ਕੇ ਕਰਦੇ ਸੀਗੇ, ਸੋ ਇਕੱਠੇ ਬੈਠ ਕੇ ਸ਼ੇਅਰਿੰਗ ਜਿਹੜੀ ਆ ਐਟਲੀਸਟ ਇੱਕ ਟਾਈਮ ਤਾਂ ਰੋਟੀ ਬੈਠ ਕੇ ਇਕੱਠੇ ਖਾਣ, ਉਹ ਕਿ ਉਹ ਐਟਲੀਸਟ ਉਹਨੂੰ ਆਪਸ ਵਿੱਚ ਬੱਚਿਆਂ ਦਾ ਪਿਆਰ ਵੀ ਪਵੇ ਉਹਨਾਂ ਦਾ, ਗੱਲਬਾਤ ਵੀ ਕਰਨ। ਹਾਂ ਬਾਹਰੋਂ ਤਾਂ ਕਾਉਂਸਲਿੰਗ ਜਿਹੜੀ ਆ ਮੈਨੂੰ ਲੱਗਦਾ ਲੋੜ ਹੀ ਨਹੀਂ, ਘਰ ਹੀ ਇੰਨੀ ਹੋ ਜਾਂਦੀ ਆ। ਮਾਂ ਜਿਹੜੀ ਆ ਬੱਚੇ ਨੂੰ ਦੇਖ ਕੇ ਹੀ ਦੱਸ ਦਿੰਦੀ ਆ ਵੀ ਅੱਜ ਇਹ ਕਿੱਦਾਂ ਦਾ ਫੀਲ ਕਰਦਾ, ਅਤੇ ਮਾੜਾ ਜਿਹਾ ਸ਼ਬਦ ਬੋਲਦੀ ਆ ਅਤੇ ਬੱਚਾ ਠੀਕ ਹੋ ਜਾਂਦਾ। ਸੋ ਇਕੱਠੇ ਬੈਠ ਕੇ ਐਟਲੀਸਟ ਮੈਂ ਹੁਣ ਵੀ ਬੱਚਿਆਂ ਨੂੰ ਬਹੁਤ ਕਹਿੰਦਾ ਹੁੰਦਾ ਕਿ ਤੁਸੀਂ ਆਪਣੇ ਖੁੱਲ੍ਹ ਕੇ ਆਪਣੇ ਪੇਰੈਂਟਸ ਨਾਲ ਸ਼ੇਅਰ ਕਰੋ ਸਾਰੀ ਐਕਟੀਵਿਟੀ, ਕਿਉਂਕਿ ਸ਼ਾਇਦ ਅਸੀਂ ਤੁਸੀਂ ਜਦੋਂ ਬਚਪਨ 'ਚ ਸੀਗੇ ਤਾਂ ਹਰ ਗੱਲ ਸਕੂਲੋਂ ਆ ਕੇ ਸਾਰੀ ਕੀ ਹੋਇਆ ਸਾਡੇ ਨਾਲ, ਕਿਵੇਂ ਕਿਵੇਂ ਅਸੀਂ ਕੀ ਕੀਤਾ ਨਾ, ਉਹ ਸਾਰੀ ਗੱਲ ਦੱਸਦੇ ਸੀਗੇ। ਹੌਲੀ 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 ਆ ਕੇ ਜਦੋਂ ਉਹ ਘਟਣ ਲੱਗ ਗਈਆਂ ਚੀਜ਼ਾਂ, ਅਸੀਂ ਫਿਰ ਆਪ ਹੀ ਸੋਚਣ ਲੱਗ ਗਏ, ਸਾਨੂੰ ਲੱਗਿਆ ਕਿ ਆਹ ਚੀਜ਼ ਮੈਂ ਆਪਣੇ ਦੋਸਤ ਨਾਲ ਸ਼ੇਅਰ ਕਰਤੀ ਤਾਂ ਮੇਰਾ ਮਜ਼ਾਕ ਬਣਾ ਦੂਗਾ, ਪਰ ਉਹ ਮਾਂ ਪਿਓ ਨੇ ਜਿਹੜੇ ਕਦੇ ਮਜ਼ਾਕ ਨਹੀਂ ਬਣਾਉਂਦੇ, ਅਤੇ ਉਹ ਐਪਰੀਸ਼ੀਏਟ ਕਰਦੇ ਆ ਅਤੇ ਉਹਨਾਂ ਨੂੰ ਮੋਟੀਵੇਟ ਹੀ ਕਰਦੇ ਆ ਵੀ ਕੋਈ ਗੱਲ ਨਹੀਂ, ਹੋ ਗਿਆ ਤਾਂ ਹੋ ਗਿਆ, ਕੋਈ ਗੱਲ ਨਹੀਂ।